अस्सलाम वालेकुम। स्पेयर पार्ट सीरीज़ ਦੇ ਨਾਲ ਇੱਕ ਹੋਰ ਵੀਡੀਓ ਲੈ ਕੇ ਆਏ ਜਿਹਦੇ ਵਿੱਚ ਤੁਹਾਨੂੰ ਪੰਪ ਦੇ ਬਾਰੇ ਦੱਸਿਆ ਜਾਏਗਾ। ਨੋ ਪਲੰਜਰ ਪੰਪ ਹੈ, ਮੈਕਸਿਟ ਕੰਪਨੀ ਦਾ ਪੰਪ ਹੈ। ਨੋ ਪਲੰਜਰ ਕਾਲੀ ਬਾਡੀ ਸਿਸਟਮ ਮਾਰਿਆ ਹੋਵੇ, ਇਹਦਾ ਛਾਪਰ ਖੁੱਲ ਰਿਹਾ, ਪਿਨ ਪੈਕ ਪੰਪ ਆਉਂਦਾ ਹੈ ਮੁਕੰਮਲ ਅਸੈਸਰੀ ਦੇ ਨਾਲ। ਇਹਦੇ ਵਿੱਚ ਸਾਹਮਣੀ ਸਾਈਡ ਤੇ ਹੈ ਇਹਦੇ ਗੁੱਲਾ ਹੈ 6 ਚਰੀ, ਇਹ ਉਤਲੀ ਸਾਈਡ ਤੇ ਇਹ ਕੰਪਨੀ ਦਾ ਨਾਮ ਲਿਖਿਆ ਮੈਕਸਿਟ, ਤੇ ਪਿਛਲੀ ਸਾਈਡ ਤੇ ਇਹ ਪੰਪ ਵਾਪਸੀ ਯਾਨੀ ਕਿ ਪੰਪ ਬਾਹਰ, ਤੇ ਉਤਲੀ ਸਾਈਡ ਤੋਂ ਪੰਪ ਲਏਗਾ ਤੇਲ, ਇਸ ਸਾਈਡ ਤੋਂ ਪੰਪ ਵਾਪਸ ਕਰੇਗਾ ਤੇਲ। ਇਹ ਦੇ ਨੋ ਪਲੰਜਰ ਨੇ, ਇਹ ਗਿਣਦੇ ਹੋਏ ਇਹ ਨੋ ਪਲੰਜਰ ਪੂਰੇ ਹੋ ਗਏ ਨੇ, ਨੋ ਪਲੰਜਰ ਨੇ। ਬਾਕੀ ਇਸ ਪੰਪ ਨੂੰ ਪੰਪ ਚਾਹੀਦਾ ਹੋਵੇ ਜਾਂ ਇਹਦਾ ਮਤਲਬ ਕੋਈ ਮਾਲੂਮਾਤ ਚਾਹੀਦੀ ਹੋਵੇ ਤੇ ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਹੋ, ਨੰਬਰ ਸਕਰੀਨ ਤੇ ਵੀ ਹੋਏਗਾ। ਸ਼ੁਕਰੀਆ ਜੀ। ਇਹ ਪੰਪ ਦੀ ਮੁਕੰਮਲ ਦੋਨੋਂ ਪਾਸੇ ਤਿੰਨੋਂ ਪਾਸੇ ਦੀ ਤਸਵੀਰ ਹੈ। ਸ਼ੁਕਰੀਆ ਜੀ। अस्सलाम वालेकुम।